हाँ जी, स्वागत है जी साਰਿਆਂ ਦਾ ਆਪਣੇ YouTube ਚੈਨਲ 'ਚ। ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਬੈਲ ਦੇ ਆਈਕਨ ਔਨ ਕਰ ਲਓ ਤਾਂ ਜੋ ਆਪਣੀ ਨੈਕਸਟ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ U&I ਕੰਪਨੀ ਦੀ ਔਕਸ ਕੇਬਲ, ਜੋ ਕਿ ਪਿਓਰ ਕਾਪਰ ਦੇ ਵਿੱਚ ਹੈ। ਔਕਸ ਕੇਬਲ 1 ਮੀਟਰ ਲੈਂਥ ਦੇ ਵਿੱਚ। ਦੇਖੋ ਇਸ ਤਰ੍ਹਾਂ ਦਾ ਬਾਕਸ ਹੈ ਇਹਦਾ, ਪੀਲੇ ਰੰਗ ਦਾ। इंडिया की ब्रांड है, इंडिया की कंपनी है, बिल्कुल ओरिजिनल है। ये ऑक्स केबल है, कॉपर के। आओ हुण तुहानूं इहदी पैकिंग दिखाना। लो जी, इस तरह का ब्लैक रैपर हुंदा U&I। लो जी, ऑक्स केबल है 3.5 mm जैक। ऑक्स केबल की जिहड़ी वायर है वो प्योर कॉपर की है, बिल्कुल गुड क्वालिटी का प्रोडक्ट है। सो जी